जाकवारी ता चाहो चाहो विवाहिता मामले चाहो हम दिहाड़ी करके बच्चे पाड़े ने भाई मैं नहीं जा सकता चार दिन हो लेते मेरी तो दिहाड़ी मैं तो वही कमाने वही खाने बेला तो चले जाऊंगा दुआ के मैं जाऊंगा अपने मन जित के मार के ता बच्चे पढ़ते ने तू कहने मैं शौक पूरे करने ने बच्चा ना की मतलब शौक आड़िया शौक तो बारह ने फिर जिदा शराब पीते ने वह भी शौक है शौक तो रहा उधर जाता है बारह चू घोड़िया दौड़ा च रेसा च जूए तो सब कुछ आ जाता है वो तो फिर उधर जाता है त्रिया चित्र वालू सारा रहा दरवाजा एक बार खुल गया शौक का फिर तो उधर ही जाना है गुरबाणी शौक अंदर कोई जगह नहीं कोई जगह नहीं है चाओ और शौक कुआरी नू हो सकता है जा कुआरी फरीदा जा कुआरी ता चाओ चाओ विवाहिता मामले चाओ हम कतल देता मुकदमे बन गए उसे चाओ ने उसे जमानत में बैठ के थोड़ के उसे चिंता फिकर है फिर तो मामले वो मामले कहनी है गुरबाणी तू चाहो कहनी है चाहो तेरे नया आदमी का नहीं है चाहो कोई नहीं है जो कम गुरबाणी ते बाहर नहीं जा सकते एक जो दो मूर्ति तन पर कही है तेरा बखरे चाह रहे हैं आदमी नो तो सोच एक नहीं है एक जोत नहीं रही एक जोत नहीं आनंद का टूट गया खत्म कसूर तेरा तोड़ने का आनंद का जो टूट गया साढ़े से कानून गुरु वाला पहला लागू होगा सरकार का बाद लागू होगा या नाम देव दी मां कहनी है खुदा राम छड़ दे पहला कानून गुरु वाला लागू होता है एक राम ने छोड़ू फिर मेरे गुरु गाड़ लगूगी वो कानून पहला है वो पहला लाज बचानी है वो बाद है हाथी मुझे छड़ दुनियावी कानून बाद है पहला गुरु वाला कानून है जिन्हें गुरु वाला कानून पहले ही छड़ता गुरु वाला तो है ही नहीं होगा एक लफज क्या मुंडे ने यार मैं ना गल करता है पंचायत ये भी आई सी वही मुंडा जो आया हुआ सी अपने आ गए पंचायत लाके उसे अपने साले साले हार भी आ गई विचोले भी आ गए दूए भाई के सहरे गल करते हैं उसे घर वाली कहती भी मेरे असूलों से नहीं चलता है वो कहना भी मैं तो असूलों से नहीं चलता चलना इन्हें मेरे असूलों से चलना जिते लावा हुई ने उत्थे पले टेंडे लग गई कहा मेरे पले लगे मैं तो लगे मैं नहीं चलता वो शर्त ही हो जड़िया उत्थे हैं गुरबाणी च जिन्हों बसे या छड़ जाए बाकी जरा दूआ कानून है थोड़ा मैं चलू मगदम लड़ लूंगा फिर कहते तेरे सूलों से ले जानिया सी मैं ले जाओ फिर मैं भी सर फड़ के बाहर ये तो दबे जाया ही ना अद्धे पौने घंटे बाहर जाके डिस्कस करके कहीं चले असी लेके नहीं आते तुसी रल के रहो कहना रल के नहीं रहो जे मेरी शर्त मंजूर है तां रहो नहीं जाना ले जाओ हूँ कहती है जो मैं तू कह जो मैं करूँगा करूँगी कहते कहती है परसों की गल आ जाए अच्छा हाँ ना कल हो पंचायत कल हो परसों ही है कल पंचायत हो रात हूँ दसी है बस हूँ भाई ने भी कहता हाँ असी तो अड करके राजी नहीं सी तू कहते मेरे ना अड होना है मैं तो तेन कुछ नहीं कहता तू चाहे दो महीने जाके उ रहा कर सारा दिन सुनी जा मैं नहीं कुछ कहता कहता मैं दिल हाँ
ਕੋਈ ਕੰਮ ਨਹੀਂ। ਮੈਂ ਗੁਆਂਢੀਆਂ ਦੇ ਘਰ ਬਹਿ ਕੇ ਜੇ ਸੁਣ ਲੈਂਦਾ ਉਹ ਵੀ ਸੁਣ ਲੈਂਦੇ ਨੇ, ਤੁਹਾਨੂੰ ਕੀ ਸੂਲ ਹੁੰਦਾ ਹੈ? ਜਾਂ ਕਹੋ ਪੁੱਠੇ ਨਹੀਂ ਪਾਉਂਦਾ ਮੈਂ ਸਾਨੂੰ, ਜਿੰਨਾ ਮੇਰਾ ਕੰਮ ਆ ਮੈਂ ਕਰਦਾ ਨਹੀਂ, ਜਿੰਨਾ ਕੰਮ ਆ ਉਹ ਕਰਦਾ। ਤੁਸੀਂ ਕੀ ਚਾਹੁੰਦੇ? ਜੇ ਤੁਸੀਂ ਕਹੋ ਸੁਣਨਾ, ਇਹ ਮੈਨੂੰ ਨਹੀਂ ਬਦਲਦਾ। ਉਹ ਸੰਤਾਂ ਦੇ ਚੇਲੇ ਨੇ, ਉਹਨਾਂ ਦੀ ਮਾਂ ਤਾਂ ਕਹਿੰਦੇ ਨੇ। ਹੁਣ ਸੀ ਘਰ ਸੇਵਾ ਵਾਲਿਆਂ ਦਾ ਆਇਆ ਗ੍ਰਾਹੀ ਦਾ, ਉਹ ਕਹਿੰਦਾ ਗ੍ਰਾਹੀ ਆਪਣੇ ਸਿਰ ਦੇ ਦੀ ਮੇਰੇ ਦਿਨ ਨਹੀਂ, ਮੈਂ ਨਹੀਂ ਦੇਣੀ। ਫਿਰ ਜੇ ਮੈਂ ਇਕੱਠਾ ਕਹੂੰ ਇਕੱਠੇ ਰਹਿਣਾ, ਉਹ ਕਹਿਣਾ ਵੀ ਗ੍ਰਾਹੀ ਗੁਰੂ ਜੇ ਦੇਣੀ ਹੈ ਧਰਮ ਦੇ ਨਾਂ 'ਤੇ ਜੋ ਕੁ ਕਰਨਾ, ਮੇਰੀ ਜ਼ਿੰਮੇਵਾਰੀ ਤੇਰੀ ਨਹੀਂ ਹੈ। ਜੇ ਤੈਨੂੰ ਮਨਜ਼ੂਰ ਹੈ ਤਾਂ ਤੇਰੇ ਨਾਲ ਰੂਹ ਨਹੀਂ ਨਹੀਂ ਮੈਂ ਰਹਿੰਦਾ। ਉਹ ਕਹਿੰਦਾ ਠੀਕ ਹੈ, ਜਿਵੇਂ ਤੂੰ ਕਹੇਗਾ ਉਵੇਂ ਕਰੂੰਗਾ। ਤੋੜ ਤਾਂ ਤੂੰ ਆ ਨਾ, ਸੰਤਾਂ ਸੁਣਤਾਂ ਉਹਨਾਂ ਨੂੰ ਟੁੱਟਣਾ ਪਊਗਾ। ਇੱਥੇ ਲੜਾਈ ਲੜ ਰਹੇ ਹਾਂ ਅਸੀਂ ਹੁਣ। ਉਹਨਾਂ ਨੇ ਸੁਣੀ ਹੈ ਕਿਸੇ ਮਜਬੂਰੀ 'ਚ, ਅੰਦਰੋਂ ਨਹੀਂ ਮੰਨੀ, ਉਪਰੋਂ ਡਰਾਮਾ ਕੀਤਾ ਸੁਣ। ਉਹਨਾਂ ਨੂੰ ਜਿਹੜੀ ਪ੍ਰੋਬਲਮ ਹੋਈ ਹੈ ਹੁਣ, ਜਿਹੜੇ ਉਹਨਾਂ ਦਾ ਸੁਭਾਅ ਬਦਲਣਾ ਪੈਂਦਾ ਜਦ, ਹੁਣ ਪ੍ਰੋਬਲਮ ਉੱਥੇ ਹੁੰਦੀ ਹੈ। ਉਹ ਸਾਡੇ ਵਿਰੋਧੀ ਨੇ, ਵਿਰੋਧੀ ਆਪਣਾ ਜ਼ੋਰ ਲਾ ਰਹੇ ਨੇ, ਵਿਰੋਧੀ ਖੇਮੇ ਦੇ ਵਿੱਚ ਖੇਮਾ ਜਿਹੜਾ ਉਹ ਕਰ ਰਿਹਾ ਕੰਮ। ਉਹ ਮੁੰਡੇ ਦੇ ਵੀ ਵਿਰੋਧੀ ਖੇਮਾ ਹੀ ਕਰ ਰਿਹਾ ਸੀ ਕੰਮ, ਸੰਤ ਪ੍ਰੈਸ਼ਰ ਪਾ ਰਹੇ ਤੇ ਪੜੋ ਉੱਥੋਂ, ਜਿਹਦੇ ਨਾਲ ਉਹ ਜੁੜੇ ਨੇ ਉਹ ਪ੍ਰੈਸ਼ਰ ਪਾ ਰਹੇ ਨੇ, ਭਾਈ ਇਹਨੂੰ ਉੱਥੋਂ ਤੋੜੋ। ਸੁਣਦਾ ਹੋਰਾਂ ਨੂੰ ਵੀ ਕਹਿੰਦਾ, ਬੋਲਦਾ ਸੀ ਉਹਨਾਂ ਦੇ ਖਿਲਾਫ ਇਹ ਸੰਤਾਂ ਨੇ, ਉਹ ਹਾਰ ਗਏ ਇਹ ਜਿੱਤ ਗਿਆ। ਠੀਕ ਹੈ, ਜੇ ਕਰਦੇ ਉੱਥੇ ਹੀ ਰਹਿਣਗੇ ਅੰਦਰ ਖਾਨੇ ਚੁੱਪ ਕਰਕੇ, ਉਹਨਾਂ ਨਾਲ ਜੁੜੇ, ਪਰ ਆਮ ਪਬਲਿਕ 'ਤੇ ਕੀ ਅਸਰ ਪਊ? ਜਿਹੜੇ ਜੁੜੇ ਨਹੀਂ ਹੋਏ, ਜਿਹੜੇ ਉਹਨਾਂ ਸੰਤਾਂ ਦੇ ਵਿਰੋਧੀ ਨੇ, ਉਹਨਾਂ 'ਤੇ ਅਸਰ ਕੀ ਪਊ? ਹੁਣ ਇਹਨਾਂ ਲੋਕਾਂ ਨੂੰ ਚੁੱਪ ਕਰਨਾ ਪੈਣਾ, ਸੰਤਾਂ ਦੇ ਹੱਕ ਵਾਲਿਆਂ ਨੂੰ, ਜਿਹੜੇ ਮੁੰਡੇ ਬਾਗੀ ਹੋਇਆ ਕਰਨ ਘਰ 'ਚ, ਘਰ ਵਾਲੇ ਚੁੱਪ ਕਰਨੇ ਪੈਣੇ। ਸਮਝਿਆ ਨਹੀਂ? ਉਹ ਜਿਹੜੇ ਬੇਦਾਵਾ ਪ੍ਰੈਸ਼ਰ 'ਚ ਬੇਦਾਵਾ ਜਿਹਨੇ ਦਿੱਤਾ ਸੀ, ਉਹ ਫਟ ਗਿਆ ਫਿਰ ਉਹਨਾਂ ਦਾ। ਉਹ 40 ਬੰਦੇ ਨਿਕਲੇ, ਫਿਰ 500 ਦੇ ਲਗਭਗ ਨੇ ਬੇਦਾਵਾ ਦਿੱਤਾ ਸੀ। ਬੇਦਾਵਾ ਦੇਣ ਵਾਲੇ 500 ਆਦਮੀ ਸੀ, ਨਿਕਲੇ 40 ਹੋ ਸੀ ਵਿੱਚੋਂ, ਉਸ ਲਈ 40 ਵੀ ਮਾਝੇ ਦੇ ਕਰਕੇ ਪ੍ਰੈਸ਼ਰ ਕਰਕੇ ਚਲੇ ਗਏ। ਉਹ ਵੀ ਆਪਾਂ ਮਾਝੇ ਦੇ ਹਾਂ, ਰਿਸ਼ਤੇਦਾਰ ਇੱਕ ਦੂਜੇ ਦੀਆਂ ਕੱਢ ਲਈਆਂ ਉਂਗਲੀਆਂ ਸੰਗਲੀਆਂ, ਉੱਥੋਂ ਬੋਲਣ ਲੱਗ ਗਏ ਨਾ, ਪਤਾ ਲੱਗ ਗਿਆ ਏਜੰਡੇ ਦਾ। ਹੁਣ ਤੋੜ ਰਹੇ, ਅਕਾਲੀ ਦਲ ਵੀ ਕਰ ਰਿਹਾ ਆਪਣੇ ਅੰਦਰ ਖਾਨੇ ਕੁਛ, ਵੀ ਕਿਵੇਂ ਇਹਨੂੰ ਇਕੱਠਾ ਕਰੀਏ ਸਪੀਡ ਨੂੰ। ਗਲਤ ਸੋਚ ਹੈ, ਇਹ ਮੱਛੀ ਪੱਥਰ ਚੱਟ ਕੇ ਵਾਪਸ ਆ ਰਹੀ ਹੈ। ਟੀਵੀ 'ਤੇ ਹਾਰ ਗਏ, ਇਹ ਹਾਰ ਚੁੱਕੇ ਨੇ ਇਸ ਟਾਈਮ, ਟੀਵੀ 'ਤੇ ਹਾਰ ਚੁੱਕੇ ਨੇ ਇਹ, ਜਾਂ ਮੌਲਾਨੇ ਟੀਵੀ 'ਤੇ ਬੋਲਦੇ ਨੇ, ਸਾਰੇ ਹਾਰ ਚੁੱਕੇ ਨੇ, ਉੱਥੇ ਸ਼ਿਕਾਇਤ ਖਾ ਚੁੱਕੇ ਨੇ ਧਰਮ ਤੋਂ, ਸਾਰੇ ਕਰੂੰਗਰ ਪੁਜਾ ਤੇ ਉਹਨਾਂ ਨੇ। ਜਿਹੜੇ ਧਰਮ ਵਾਲੇ ਆਦਮੀ ਦੇ ਸਾਹਮਣੇ ਨਹੀਂ ਇਹਨਾਂ ਦੀ ਅੱਖ ਹੁੰਦੀ, ਜਿਹੜੀਆਂ ਦਲੀਲਾਂ ਦਿੰਦੇ ਤੇ, ਟੀਵੀ 'ਤੇ ਹਰਾ ਤੇ ਉਹਨਾਂ ਨੇ ਪੁਜਾ ਤੇ, ਇਹਨਾਂ ਕੋਈ ਨਹੀਂ ਬੁੱਧੀ ਕਿੱਥੇ? ਉਹ ਹਾਰ ਚੁੱਕੇ ਨੇ ਟੀਵੀ 'ਤੇ, ਹਾਰ ਖਾ ਚੁੱਕੇ ਨੇ। ਚਲੋ ਠੀਕ ਹੈ ਸਰ, ਲੇਕਿਨ ਸਾਡੇ ਜਿਵੇਂ ਮੇਰੇ ਸਾਡਾ ਘਰ ਆ ਜਾ, ਅਸੀਂ ਹਾਂ ਸਾਡੀ ਫੈਮਿਲੀ 'ਚ ਧਰਮ ਦੇ ਰਸਤੇ ਤਾਂ ਚੱਲ ਰਹੇ ਹੈ, ਲੇਕਿਨ ਉੱਧਰ ਰਸਤੇ ਨਹੀਂ। ਉਹ ਜਿਵੇਂ ਹੁਣ ਕੇਸਕੀਆਂ ਲੜਕੀਆਂ ਕੇਸਕੀਆਂ ਬਣ ਰਹੀਆਂ, ਮੁੰਡੇ ਦਮਾਲੇ ਬਣ ਰਹੇ ਹੈ, ਬੜਾ ਇਫੈਕਟ ਪੈ ਰਿਹਾ, ਜ਼ਿਆਦਾ ਧਰਮ ਦਾ ਪੈ ਰਿਹਾ, ਸਹੀ ਪਾਸੇ ਵੀ ਚੱਲ ਰਹੇ ਹੈ। ਇਹ ਠੀਕ ਹੈ, ਇੱਧਰ ਨਹੀਂ ਆਏ ਗੁਰਮਤ ਵਾਲੇ ਪਾਸੇ ਚਲੋ, ਪਰ ਉਲਟੇ ਪਾਸੇ ਜਿਹੜਾ ਦੂਜਾ ਪਾਸਾ ਹੈ ਉੱਧਰੋਂ ਹਟ ਰਹੇ ਹੈ ਹੁਣ। ਉਹ ਬੱਚਾ ਬਾਬਾ ਜੀ ਨੇ ਸਹੀ ਕਿਹਾ, ਉਹ ਚੇਂਜ ਆ ਰਹੀ ਹੈ, ਇਹ ਚੇਂਜ ਬਹੁਤ ਜ਼ਿਆਦਾ ਆ ਰਹੀ ਹੈ। ਸਿੱਖ ਵੀ ਖਿਲਾਫ ਨੇ, ਸਾਡੇ ਬਜ਼ੁਰਗ ਪੁਰਾਣੇ ਬੁੜੇ ਸਾਰੇ ਖਿਲਾਫ ਹੁੰਦੇ ਸੀ, ਫੌਜੀ ਸੀ ਉਹ ਵੀ ਖਿਲਾਫ ਸੀ, ਇਹਨਾਂ ਦੇ ਇੱਕ ਫੌਜੀ ਜਿਹੜੇ ਨੌਕਰੀ ਕਰਕੇ ਆਏ ਤੇ, ਸਮਝਿਆ? ਇਹ ਸਭ ਦਾ ਅਰੂਜ ਹੋਇਆ ਸਭ ਦੇ, ਹੁਣ ਇਹ ਵਾਪਸ ਆ ਰਿਹਾ, ਇਹਦੇ ਉਲਟ ਪ੍ਰਚਾਰ ਹੋ ਰਿਹਾ ਸਾਡੇ। ਹੁਣ ਉਹਦੇ ਖਾਮੀਆਂ ਸਾਡੇ ਸਾਹਮਣੇ ਆ ਗਈਆਂ। ਅੰਗਰੇਜ਼ ਤਾਂ ਇਹਦਾ ਕੋਈ 1800
90 रुपए दे बिच होया सी ना ये अपना दीदार रहा सी कल जीवनी ओना ने एदा विरोध कीता सी जड़ी है अंग्रेजी सभ्यता ने विरोध कीता कल्चर है जरा अंग्रेजी जी पढ़ाई जाती सी अंग्रेजी कल्चर है एदा विरोध कीता सी अंग्रेजी कल्चर तुहानू तबाह कर दूगा उन्हें तबाह करता किने किने कीता जी ਸਾਡੇ ਪੁਰਾਣੇ ਜਥੇਦਾਰ ਸੀ ਪਤਾ ਨਹੀਂ ਕਿਹੜਾ ਸੀ ਅਕਾਲੀ ਦਲਾਂ ਨੇ ਉਹਨਾਂ ਨੇ ਵਿਰੋਧ ਕੀਤਾ ਸੀ ਜਿਹੜੇ ਪੁਰਾਣੇ ਸਿਆਣੇ ਆ ਉਹਨਾਂ ਦਾ ਵਿਰੋਧ ਕੀਤਾ ਸੀ ਅਕਾਲੀਆਂ ਨੇ ਜਦ ਪੈਂਟਾਂ ਕਬੂਲ ਕਰ ਲਈਆਂ ਨਾ ਪੈਂਟਾਂ ਪਾਉਣ ਲੱਗ ਗਏ ਜਦ ਤੱਕ ਖਤਮ ਹੋ ਗਈ ਡਾਰਕ ਕਮੀਜ਼ ਤਾਂ ਰਿਹਾ ਹੀ ਨਹੀਂ ਇਹਦਾ ਹਾਂ ਪੈਂਟ ਸ਼ਰਟ ਪੈਂਟ ਸ਼ਰਟ ਉਹ ਚੀਜ਼ ਉਹ ਸੱਭਿਆਚਾਰ ਹੈ ਉਹੀ ਉਹ ਦੇਖਦੇ ਉਹਨਾਂ ਨੂੰ ਵੀ ਉਹ ਮਾਡਰਨ ਹੈ ਜਾਂ ਉਹ ਚੀਜ਼ ਹੈ ਕਲਚਰ ਹੀ ਨਹੀਂ ਰਿਹਾ ਸਾਡੇ ਚੁੰਨੀ ਦਾ ਕਲਚਰ ਹੀ ਖਤਮ ਹੋ ਗਿਆ ਅਸੀਂ ਜਾਂ ਇਹਨਾਂ ਨੂੰ ਅਕਾਲੀ ਮੰਨਿਆ ਸਾਡੀ ਬੜੀ ਦਿੱਤਾ ਕਲੀਆਂ ਵਾਲੇ ਕਮੀਜ਼ ਨੇ ਬੜੀਆਂ ਕਿਰਪਾਨਾਂ ਨੇ ਵਾਤਰੇ ਕਬਰਾਂ ਕਸਾਰ ਕੀਤਾ ਹੋਇਆ ਕਸ਼ਹਿਰਾ ਹੈ ਲੱਤਾਂ ਨੰਗੀਆਂ ਦਸਤਾਰ ਵੀ ਆਏ ਜਿਵੇਂ ਤੇਰੀ ਹੈ ਗੋਲ ਮੋਲ ਚੱਲ ਸਾਦੀ ਜੀ ਹੈ ਆ ਨਹੀਂ ਹੈ ਇਹ ਪਟਿਆਲੇ ਉਦੋਂ ਤੈਅ ਹੁੰਦੀ ਹੁੰਦੀ ਸੀ ਪਟਿਆਲੇ ਸ਼ਾਹੀ ਕਹਿਣ 'ਤੇ ਇਹ ਤਾਂ ਹੁਣ ਆਈ ਹੈ 60 ਸਾਲ ਦੀ ਆਈ ਦਸਤਾਰ ਪਹਿਲਾਂ ਨਹੀਂ ਹੁੰਦੀ ਪਹਿਲਾਂ ਤਾਂ ਸਾਰੇ ਗੋਲ ਹੀ ਬੰਨਦੇ ਸੀ ਹਾਂ ਚਾਹੇ ਉਹ ਹਿੰਦੂ ਹੈ ਚਾਹੇ ਉਹ ਕੋਈ ਵਿਆਹ ਜਿਹੜੀ ਰਾਜਸਥਾਨੀ ਬੰਨਦੇ ਨੇ ਦੂਏ ਬੰਨਦੇ ਨੇ ਸਾਰੀ ਮੈਂ ਪੁਰਾਣੀ ਫੋਟੋ ਦੇਖਦੇ ਨਾ ਆਪਾਂ ਉਹ ਸਾਰੇ ਗੋਲ ਹੀ ਹੈ ਆਹ ਚੀਜ਼ ਬਹੁਤ ਰੇਅਰ ਹੈ ਤਾਂ ਜਦੋਂ ਟਾਈ ਕੋਟ ਪੈਂਟ ਆਇਆ ਉਹ ਬੰਨੀ ਹੋਈ ਆ ਉਹਦੀ ਉੱਥੇ ਪਈ ਹੈ ਅਮਨ ਜੋ ਉਹਦੇ ਘਰ ਉਹਦੇ ਦਾਦੇ ਦੀ ਇਹਨਾਂ ਵੱਲੋਂ ਆਇਆ ਸਾਰਾ ਇਹ ਪਟਿਆਲੇ ਪਹਿਲਾਂ ਦੀ ਉਦੋਂ ਇਹ ਅੰਗਰੇਜ਼ਾਂ ਵਾਲੇ ਦੀ ਬਹੁਤ ਸ਼ੁਰੂ ਕਰੀ ਇਹ ਤਾਂ ਬਹੁਤ ਬਾਅਦ ਚ ਆਈ ਹੈ ਆ ਤਾਂ ਸਾਡੇ ਮੇਰੇ ਦੇਸ਼ ਦੀ ਆਈ ਹੈ ਪਟਿਆਲੇ ਸ਼ਾਹੀ ਕਹਿੰਦੇ ਜੀ ਇਹਨੂੰ ਪਟਿਆਲੇ ਸ਼ਾਹੀ ਕਹਿੰਦੇ ਨੇ ਪਟਿਆਲੇ ਵਾਲੇ ਰਾਜੇ ਸੀ ਪਰਲਿਆਂ ਦੀ ਨਹੀਂ ਸੀ ਜਿਹੜੇ ਸਤਿਗੁਰ ਪਾਠ ਉੱਥੇ ਨਿਹੰਗ ਸਿੰਘ ਵਾਲੇ ਰੋਲ ਸੀ ਤੁਹਾਡੇ ਹੁਣ ਵੀ ਤੂੰ ਦੇਖੀ ਅੰਮ੍ਰਿਤਸਰੀਏ ਜਿਹੜੇ ਨੇ ਬੰਦੇ ਨੇ ਹੁਣ ਵੀ ਉਹੋ ਜਿਹਾ ਹੀ ਬੰਦੇ ਨੇ ਪਰਲੇ ਮੈਂ ਤਾਂ ਇੱਧਰ ਲਈ ਹੈ ਪਟਿਆਲੇ ਸ਼ਾਹੀ ਇਹਨਾਂ ਨੇ ਜਿਹੜੀ ਇਹ ਕੀਤੀ ਪੈਂਟ ਐਡ ਕੀਤੀ ਪਿੰਡ ਤਾਂ ਦੂਈ ਫੌਜ ਦੀ ਭਰਤੀ ਹੈ ਇਹਨਾਂ ਨੇ ਖਾਲਸਾ ਦੇ ਵਿੱਚ ਪਿੰਡ ਕਿਵੇਂ ਐਡ ਕਰ ਲਈ ਖਾਲਸਾ ਫੌਜ ਹੈ ਕਿਵੇਂ ਐਡ ਕਰ ਸਕਦੇ ਨੇ ਕਾਲਾ ਰੰਗ ਕਿਵੇਂ ਐਡ ਕਰ ਸਕਦੇ ਨੇ ਕੋਈ ਇਹਨਾਂ ਦਾ ਕਰਦਾ ਰਾਜ ਇਹਦਾ ਨਹੀਂ ਹੋ ਸਕਦਾ ਹੁੰਦਾ ਧਰਮਾਂ 'ਚ ਧਰਮਾਂ 'ਚ ਨਹੀਂ ਇਹ ਚੀਜ਼ਾਂ ਹੈ ਉੱਥੇ ਦੀ ਧਰਮ ਦਾ ਅਕੜੇ ਇੱਥੋਂ ਦੂਆ ਕੋਈ ਐਡ ਕਰਕੇ ਦਿਖਾਓ ਕਰ ਦਿਓ ਬਈ ਫਿਰ ਕਿਵੇਂ ਕਰ ਦੋਗੇ ਤੁਸੀਂ ਕਿਸ਼ਹਿਰੇ ਇੱਥੋਂ ਕੁਛ ਵੀ ਨਹੀਂ ਐਡ ਕਰ ਸਕਦੇ ਤੁਸੀਂ ਇਹ ਤਾਂ ਨਹੀਂ ਐਡ ਕਰ ਸਕਦੇ ਕਮ ਕੜੇ ਦੇ ਥੋਂ ਕੰਘੇ ਦੇ ਥੋਂ ਕੁਛ ਨਹੀਂ ਐਡ ਕਰ ਸਕਦੇ ਨਹੀਂ ਐਡ ਕਰ ਸਕਦੇ ਨਾ ਤੁਸੀਂ ਮਨਫੀ ਕਰ ਸਕਦੇ ਹੋ ਧਰਮ 'ਚੋਂ ਨਾ ਐਡ ਕਰ ਸਕਦੇ ਇਹ ਹੁੰਦਾ ਹੁੰਦਾ ਉਹਨਾਂ ਦਾ ਧੋਤੀ ਅਤੇ ਕਾਤੇ ਜਾਂ ਮਾੜੀ ਹਾਂ ਕੋਈ ਐਡ ਕਰ ਦਿਓ ਘਟਾਇਆ ਵਧਾ ਨਹੀਂ ਜਾ ਸਕਦਾ ਇਹਨਾਂ ਚੀਜ਼ਾਂ ਨੂੰ ਇਹ ਇਹਨਾਂ ਦਾ ਮਜ਼ਾਕ ਬਣਾ ਰਿਹਾ ਜੋ ਮਰਜ਼ੀ ਕਿਵੇਂ ਕਰ ਦਿਓਗੇ ਤੁਸੀਂ ਗੁਰੂ ਵਾਲੀ ਸਿੱਖੀ ਨਹੀਂ ਹੁੰਦੀ ਕਰੋ